सत श्री अकाल जी, तुम वेख रहे हो फैक्ट न्यूज़। मैं हाँ नीरू बजलवान। अगर दस दईए कि इतने लैंबर हुसैन पुरी जी ने महिला कमीशन सामने पेश होने पहुंचे सन। देखो उन्हां दी वाइफ ते आई नहीं, उन्हें एक्सप्लेनेशन भेजती जी कि मेरी शुगर वधी हुई है। मैं भी हो सकता है ठीक कह रहे हो, पर एक इंदे विच एक गल सामने आई है कि उन्होंने अपनी कोई स्टेटमेंट कंप्लेंट पुलिस नू नहीं दित्ती। जे तुसीं सोशल मीडिया ते इन्ना मीडिया नू एक अपनी फैमिली लाइफ नू, पर्सनल लाइफ नू, बच्चों जवान बच्चे ने उस चीज़ नू लैके बाहर आ रहे हो, ते तुसीं कंप्लेंट ते एटलीस्ट एक पुलिस नू कोई लिखित कंप्लेंट तो दो। जे तुहानू लग रहा तुहाडे नाल जाती हुई है, फिर उस तो बाद कमीशन बुला रहे हैं तुहानू, तुसी तुहाडे कोल कल तुहानू समन भेजे गए। अज वो इत्थे उपस्थित सी, अपने कुछ नाल कुलीग्स नू लैके आए हुए सन, ते वाइफ उन्हां दी आई नहीं जी कि मेरी शुगर वधी हुई है। ते खैर आपां जिहड़े आईओ सी उन्दी क्लास लगाइए कि जे शुगर वधी हुई सी तुसी बाहर ते बहुत चौधरी बन जांदे हो, वही तई फेर दिंदे हो आम बंदियां दी रिपोर्ट, डॉक्टर नू बुलांदे उन्दी शुगर टेस्ट करवांदे। तुहानू कमीशन दा मतलब पता होना चाहिए, जे कमीशन ने बुलाया है आपां उन्दा वर्जन सुन लिया ते वाइफ दा वर्जन या ते इन रिटर्न उन्दा स्टेटमेंट लैके तुहानू आनी चाहीदी सी। तुसी पुलिस दे मुलाजिम हो, तुहानू इह पता होना चाहिए कार्रवाई दा। ते खैर आपां उन्नू सुनिया, उन्हां दा इह कहना सी कि उन्हां दी सिस्टर इन लॉ साली दा बहुत ज़्यादा इनफ्लुएंस है उन्हां दी लाइफ विच, बहुत टाइम तो सफ़र कर रहे ने, ओह रो पिया। मैनू बहुत दुख लगा है कि एक जवान बच्चे ने परिवार इस टाइम कित्थे जा रहा है, जे एक साली दा इनफ्लुएंस लैके उन्होंने अपनी वाइफ दे बारे च ज़्यादा कुछ जो सोशल मीडिया ते दिखने चाह रहा है, एक प्रोमिनेंट बंदे दी लाइफ नू लैके। और मैं इस चीज़ नू समझदी हाँ कि जदों एक तुसी पब्लिक फिगर बन जांदे हो, तुसी एक तुहाडे पिछे एक संघर्ष भी छुपिया हुंदा उस बंदे दा, और परसनल लाइफ विच जदों इह चीज़ां परिवारिक मैंबरस बड़ा परसनल हुंदा है, विआह दे विच एक वाइफ ते सिर्फ बच्चे, और जदों इह सालियां साले रिश्ते इहो जिहे एक इनफ्लुएंस अपना वधा दिंदे ने, जदों इंसान सफलता दी सीढ़ी ते चढ़दा है ते उत्थे दरारां पैनियां वाजिब ने। ते मैनू इहदे च दुख है, उन्हां दी वाइफ आई नहीं, पर आपां इंस्ट्रक्शनस ओह रो पिया कि ओह अपने बच्चियां नूं मिलना चाहुंदा है, एक कंसर्न एक दर्द नज़र आया। विमेन कमीशन दा इह मतलब नहीं है कि जे औरत गलत है ते आपां औरत नूं ही सपोर्ट करांगे, जे जेंट सही है ते मेरी कमीशन जब तक इस देश च मैन कमीशन नहीं बनेगा, मैं अपने पंजाब दे मुंडिया नूं भी सपोर्ट करदी रहांगी जे ओह सही ने। ते इस करके आपां पार्शल बिल्कुल नहीं होवांगे इस मामले च। अज ACP क्राइम जलंधर नूं इंस्ट्रक्शंस दे दित्तियां जाणगियां हुणे कि वाइफ ते बच्चियां नूं इमीडिएटली SDM दी ड्यूटी लगाई जाएगी काउंसलिंग वास्ते। एक उन्हां दी एक डिमांड सी कि साडी प्राइवेसी नूं मैडम तुसी ऑर्डर करो बरकरार रख्या जाए, ते सारी मीडिया नूं भी दरखास्त है कि यह एक कमीशन वालों तुहानूं भी एक रिक्वेस्ट भी की जाती है, आपां हिदायत भी दांगे कि एक प्रोमीनेंट बंदा अपनी प्राई कुछ चैनल बहुत ज़्यादा रोज़ उनकी बच्ची का चेहरा ढके बिना एक जवान बच्ची का वर्जन दिखा रहे ने, उन्हें उनके उत्ते बड़ा कड़ा एतराज जताया है, जो बीइंग है उनके फादर सानू बिल्कुल, और कमीशन भी इस चीज़ नू सपोर्ट करता कि इस तरह नहीं होना चाहिए। तो मीडिया नू भी थोड़ी जी अपनी मर्यादा का ध्यान रखना चाहिए, जे कुछ चैनल एक इस फैमिली का एक सच सामने लैके आ रहे ने, पर पूरा तड़िया नू सुनन जरूर, और बच्चों को देखते हुए एक प्राइवेसी नू भी बरकरार रखन। उम्मीद कर दियां कि इस परिवार की जड़ी भी थोड़ी बहुत खटपट है उन्हू कमीशन समेट लेगा, सहयोग करांगे। इंस्ट्रक्शंस दे दित्तियां जा रही ने कि इन्हां दोवां परिवारों नू, क्योंकि लिखित पुलिस कोल भी हाले कोई कंप्लेंट नहीं है, ते कमीशन पूरी कोशिश करेगा कि इस मसले नू सुलझा देना चाहिए। ते तुहाडा कहना है ना कि सू मोटो पता आप किस करके लैंदे आ इहो जिहे लोकां ते, सिर्फ क्योंकि साडे समाज च अज भी 30-40% फैमलियां दी लेडीज इदां दी हैगियां ने, हाई प्रोफाइल लै लो, मिडिल क्लास लै लो, लोअर मिडिल क्लास लै लो, जिहड़ी समाज दे डर तो सामने ही नहीं आना चाहुंदियां, अपना दर्द ही नहीं छुपाना चाहुंदियां। सिर्फ इहनां लोकां दे तुसीं जे आपां
ਇਹਨਾਂ ਲੋਕਾਂ ਦੇ ਮੈਟਰ ਵੀ ਨਾ ਚੁੱਕੀਏ ਤੇ ਕੌਣ ਕੌਣ ਹੱਲਾ ਸ਼ੇਰੀ ਦੇਗਾ, ਕੌਣ ਔਮਨ ਕਮਿਊਨਿਟੀ ਨੂੰ ਸਪੋਰਟ ਕਰੇਗਾ? ਤੁਹਾਡਾ ਮੀਡੀਆ ਦਾ ਵੀ ਫਿਰ ਕੋਈ ਰੋਲ ਨਹੀਂ ਰਹਿ ਜਾਏਗਾ। ਜੇ ਕਮਿਸ਼ਨ ਸੂ ਮੋਟੋ ਲੈਂਦਾ ਤੇ ਮੀਡੀਆ ਕਿਆ ਲਈ ਦਿਖਾਉਂਦਾ? ਤੁਸੀਂ ਆਮ ਆਦਮੀ ਦਾ ਤਾਂ ਦਿਖਾਉਂਦੇ ਨਹੀਂ, ਬਹੁਤ ਘੱਟ ਹੀ ਰੇਅਰ ਤੁਹਾਡੀ ਨਜ਼ਰਾਂ ਤੋਂ ਵੀ ਆਉਂਦੇ ਹੋਣਗੇ, ਤੁਹਾਡੀ ਪਕੜ 'ਚ ਨਹੀਂ ਆ ਸਕਦੇ। ਪੂਰੇ ਪੰਜਾਬ ਦੇ ਮੈਟਰ ਹਰ ਫੈਮਲੀ 'ਚ 10 ਚੋਂ 7 6 7 ਫੈਮਲੀਆਂ ਸਫ਼ਰ ਕਰ ਰਹੀਆਂ ਨੇ ਇਸ ਟਾਈਮ ਕੋਵਿਡ ਦੀ ਸਿਚੁਏਸ਼ਨ ਨਾਲ, ਤੇ ਜ਼ਰੂਰੀ ਨਹੀਂ ਇਹ ਸਾਰੇ ਮੈਟਰ ਮੀਡੀਆ ਦੀ ਨਜ਼ਰ 'ਚ ਵੀ ਆ। ਕਿਸ ਲਈ ਲੈ ਕੇ ਆਉਂਦੇ ਹੋ ਤੁਸੀਂ ਕਿ ਲੋਕਾਂ ਨੂੰ ਹੱਲਾਸ਼ੇਰੀ ਵੀ ਮਿਲੇ ਔਰ ਸਮਾਜ ਨੂੰ ਇੱਕ ਪਿਕਚਰ ਵੀ ਦਿਖਾ? ਤੇ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਚੀਜ਼ਾਂ 'ਚ, ਜੇ ਮੀਡੀਆ ਇਹੋ ਜਿਹੇ ਮਸਲਿਆਂ ਨੂੰ ਲੈ ਕੇ ਵੀ ਆਉਂਦਾ। ਪਰ ਕਿਤੇ ਨਾ ਕਿਤੇ ਸਾਰਿਆਂ 'ਚ ਪਰਫੈਕਸ਼ਨ ਨਹੀਂ ਹੁੰਦੀ। ਜਿਹੜਾ ਮੇਰਾ ਕੰਸਰਨ ਸਿਰਫ ਇੱਕ ਜਵਾਨ ਬੱਚੀ ਨੂੰ ਲੈ ਕੇ ਸੀ ਕਿ ਉਹਦਾ ਚਿਹਰਾ ਮੀਡੀਆ ਜੇ ਵਰਜਨ ਲੈ ਰਹੇ ਹੋ ਤੁਸੀਂ ਦਿਖਾਉਣਾ ਚਾਹੁੰਦੇ ਹੋ ਉਹਦਾ ਬੱਚੀ ਦਾ ਚਿਹਰਾ ਢੱਕਿਆ ਜਾਏ। ਮੈਮ ਕਿਤੇ ਨਾ ਕਿਤੇ ਗੱਲ ਸੁਣਨ ਦੇ ਵਿੱਚ ਆ ਰਹੀ ਹੈ ਕਿ ਸਾਰਾ ਪ੍ਰਾਪਰਟੀ ਨੂੰ ਲੈ ਕੇ ਹੋ ਰਿਹਾ ਹੈ। ਕਹਿਣਾ ਸੀ ਉਹਦਾ, ਕਹਿਣਾ ਸੀ, ਯੈਸ ਕਹਿਣਾ ਸੀ ਕਿ ਜਿਹੜਾ ਸਾਲੀ ਪਹਿਲੇ ਉਹਦਾ ਜਿਹੜਾ ਬ੍ਰਦਰ ਇਨ ਲਾਅ ਹੈ, ਹਸਬੈਂਡ ਹੈ, ਦਿੱਲੀ ਰਹਿੰਦਾ ਸੀ, ਕੁਛ ਪ੍ਰੋਪਰ ਕੋਠੀ ਨੂੰ ਕਿਰਾਏ ਨੂੰ ਲੈ ਕੇ, ਪੈਸਿਆਂ ਨੂੰ ਲੈ ਕੇ, ਨਾਲੇ ਉਹਦਾ ਇੱਕ ਹੋਰ ਕੰਸਰਨ ਸੀ ਜੋ ਮੈਨੂੰ ਇੱਕ ਬੜਾ ਵਾਜਿਬ ਲੱਗਾ ਕਿ ਮੇਰੇ ਮੈਡਮ ਜਵਾਨ ਬੱਚੇ ਹੋ ਗਏ ਨੇ, ਮੈਂ ਲਾਈਫ ਵਿੱਚ ਬੜਾ ਸਟਰਗਲ ਕੀਤਾ ਅਤੇ ਮੈਂ ਆਪਣੇ ਬੱਚਿਆਂ ਨੂੰ ਇੱਕ ਅੱਛੀ ਐਜੂਕੇਸ਼ਨ ਦੇਣ ਪਿੱਛੇ, ਜੋ ਇੱਕ ਪੇਰੈਂਟਸ ਦਾ ਇੰਡੀਅਨ ਸਾਡੇ ਪੇਰੈਂਟਸ ਦਾ ਇੱਕ ਕੰਸਰਨ ਹੁੰਦਾ ਕਿ ਆਪਾਂ ਖਾਧਾ ਘੱਟ ਹੋਏ, ਸਾਨੂੰ ਉਹ ਚੀਜ਼ ਨਾ ਮਿਲੀ ਹੋਈ ਪਰ ਆਪਾਂ ਆਪਣੇ ਬੱਚਿਆਂ ਨੂੰ ਅੱਛੀ ਲਾਈਫ ਦੇ ਸਕੀਏ। ਉਹ ਕਹਿੰਦਾ ਕਿ ਸਾਰਾ ਦਿਨ ਬੱਚੇ ਫੋਨ 'ਤੇ ਗੇਮਾਂ ਖੇਡਦੇ ਰਹਿੰਦੇ ਲੱਗੇ ਰਹਿੰਦੇ ਅਤੇ ਮੈਂ ਟੋਕਦਾ ਸਾਂ ਅਤੇ ਮਦਰ ਦਾ ਔਰ ਮਾਸੀ ਦਾ ਬਹੁਤ ਇੰਟਰਫੇਰੈਂਸ ਸੀ, ਉਹ ਚੀਜ਼ ਨੂੰ ਲੈ ਕੇ ਸਾਡੇ ਆਪਸ ਵਿੱਚ ਵਿਵਾਦ। ਜੀ ਉਹ ਕਹਿੰਦਾ ਕਿ ਕੋਠੀ ਕਿਰਾਏ 'ਤੇ ਦੇਣੀ ਸੀ। ਮੈਂ ਦੇਖੋ ਕਹਿੰਦਾ ਮੇਰੀ ਬਹੁਤ ਸਾਰੀ ਚੀਜ਼ਾਂ ਵਾਈਫ ਦੇ ਨਾਮ ਹੀ ਨੇ, ਬੱਚਿਆਂ ਦੇ ਨਾਮ ਹੀ ਨੇ, ਉਹਨਾਂ ਲਈ ਤਾਂ ਕਰ ਰਿਹਾ ਵਾਂ, ਪਰ ਇੱਕ ਆਦਮੀ ਦਾ ਬੈਲੈਂਸ ਕਰਨਾ ਹੋਰ ਵਾਈਫ ਨੂੰ ਪੁੱਛਣਾ ਤੇ ਕੋਈ ਇੱਕ ਕਹਿੰਦੇ 'ਚ ਗੁਨਾਹ ਨਹੀਂ ਹੈ। ਦੇਖੋ ਹਾਲੇ ਤਾਂ ਉਹਨਾਂ ਦੀ ਵਾਈਫ ਸਾਡੇ ਕੋਲ ਆਈ ਨਹੀਂ, ਨਾ ਉਹਦਾ ਸਾਡੇ ਕੋਲ ਸਟੇਟਮੈਂਟ ਆਈ ਹੈ, ਨਾ ਵਰਜ਼ਨ ਆਇਆ, ਅਤੇ ਇਹਦੇ ਬਾਰੇ 'ਚ ਆਪਾਂ ਇਹ ਨਹੀਂ ਕਹਿ ਰਹੇ ਕਿ ਉਹਦੀ ਵਾਈਫ ਗਲਤ ਹੈ। ਜੇ ਅੱਜ ਨਹੀਂ ਆਈ, ਖਾਲੀ ਹੁਸੈਨਪੁਰੀ ਆਇਆ, ਤਾਂ ਆਪਾਂ ਇਹ ਨਹੀਂ ਕਹਿ ਰਹੇ ਕਿ ਉਹ ਖੁਦ ਠੀਕ ਹੈ, ਖੁਦ ਠੀਕ ਹੈ, ਆਪਾਂ ਉਹਨਾਂ ਦੀ ਸਟੇਟਮੈਂਟ ਤੁਹਾਨੂੰ ਦੱਸ ਰਹੇ ਹਾਂ ਕਿ ਉਹਨਾਂ ਦੀ ਇਹ ਸਟੇਟਮੈਂਟ ਸੀ, ਇਹ ਵਰਜ਼ਨ ਸੀ। ਪਰ ਅੱਜ ACP ਕ੍ਰਾਈਮ ਜਲੰਧਰ ਨੂੰ ਹਾਲੇ ਹੁਣੇ ਇਮੀਡੀਏਟਲੀ ਇੰਸਟਰਕਸ਼ਨਸ ਦਿੱਤੀਆਂ ਜਾ ਰਹੀਆਂ ਨੇ ਕਿ ਇਮੀਡੀਏਟਲੀ ਇੱਕ ਤਾਂ ਉਹ ਆਪਣੇ ਬੱਚਿਆਂ ਤੋਂ ਮਿਲਣ ਤੋਂ ਉਹਨੂੰ ਕੋਈ ਨਹੀਂ ਰੋਕ ਸਕਦਾ। ਬੱਚੇ ਆਈ ਥਿੰਕ 15-16 ਸਾਲ ਦੀ ਉਹਨਾਂ ਦੀ ਬੇਟੀ ਹੈ, ਜੋ ਕਿ ਮੈਂ ਸੋਸ਼ਲ ਮੀਡੀਆ 'ਤੇ ਦੇਖੀ, ਅਤੇ ਮਿਲਵਾਇਆ ਜਾਏ ਬੱਚਿਆਂ ਨੂੰ ਮਿਲਣ ਤੋਂ। ਇੱਕ ਵਾਈਫ ਨੇ ਕੋਈ ਇਨ ਰਿਟਰਨ ਕੰਪਲੇਂਟ ਨਹੀਂ ਦਿੱਤੀ, ਜੇ ਉਹਨੂੰ ਕੋਈ ਇਸ਼ੂਜ਼ ਹੈ ਕਮਿਸ਼ਨ ਨੂੰ, ਲੋਕਲ ਪੁਲਿਸ ਸਟੇਸ਼ਨ ਵਿੱਚ, ਵੁਮੈਨ ਸੈੱਲ ਵਿੱਚ ਉਹ ਕੰਪਲੇਂਟ ਦੇ ਸਕਦੀ ਹੈ। ਜਲੰਧਰ ਦੇ ਵਿੱਚ ਉਹਨਾਂ ਦੇ ਬੱਚੇ ਨੇ ਸਟੇਟਮੈਂਟ ਦਿੱਤੀ ਹੈ ਕਿ ਉਹਨਾਂ ਨੇ ਕੁੱਟਮਾਰ ਨਹੀਂ ਕੀਤੀ ਉਹਨਾਂ ਦੇ ਨਾਲ, ਪਹਿਲੇ ਉਹ ਕਹਿੰਦੇ ਹਾਂ ਯੈਸ, ਇੱਕ ਹੈ ਉਹਨਾਂ ਨੇ ਮੈਨੂੰ ਦੱਸਿਆ ਹੈ ਕਿ CDPO ਨੇ ਸਟੇਟਮੈਂਟ ਲਿੱਤੀ ਹੈ, ਉਹਦੇ 'ਚ ਬੱਚੇ ਨੇ ਕੋਈ ਮੇਰੇ ਖਿਲਾਫ ਵਰਜਨ ਨਹੀਂ ਦਿੱਤਾ। ਇਹਦੀ ਆਪਾਂ ਪੂਰੀ ਇਨਕੁਆਇਰੀ ਕਰਾਂਗੇ, ਦੁਬਾਰਾ ਤੋਂ ਬੱਚਿਆਂ ਦੀ ਪ੍ਰਾਈਵੇਸੀ ਰੱਖ ਕੇ ਉਹਨਾਂ ਦੀ ਬੱਚਿਆਂ ਦੀ ਸਟੇਟਮੈਂਟ ਜ਼ਰੂਰ ਲਿੱਤੀ ਜਾਏਗੀ। ਸਾਲੀ ਦਾ ਰੋਲ ਹੈਗਾ ਤੇ ਉਹਨਾਂ ਦੇ ਉੱਤੇ ਕੀ ਕਾਰਵਾਈ ਹੋਏਗੀ? ਕਾਰਵਾਈ ਦੇਖੋ, ਅਗਰ ਬੱਚੇ ਸਾਨੂੰ ਸਟੇਟਮੈਂਟ ਦਿੰਦੇ ਨੇ ਔਰ ਜੇ ਸਾਨੂੰ ਨਜ਼ਰ ਆਇਆ ਕਿ ਇੱਕ ਪ੍ਰੋਮੀਨੈਂਟ ਬੰਦੇ ਨੂੰ, ਔਰ ਲੇਡੀਜ਼ ਵੀ ਮੈਨੂੰ ਜੋ ਇੱਕ IO ਨੇ ਦੱਸਿਆ ਕਿ ਉਹਨਾਂ ਦੀ ਵਾਈਫ ਨਾਲ ਜਦੋਂ ਗੱਲ ਕੀਤੀ, ਉਹਨੂੰ ਸਾਡੀ ਸਬ ਇੰਸਪੈਕਟਰ SHO ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਐਗਰੀ ਕੀਤਾ, ਉਹ ਤਿਆਰ ਸੀ ਕਿ ਠੀਕ ਹੈ ਇਹਨਾਂ ਚੀਜ਼ਾਂ ਨੂੰ ਸਮਝਣ ਨੂੰ ਤਿਆਰ ਸੀ, ਪਰ ਸਾਲੀ ਦਾ ਬਹੁਤ ਇਨਫਲੂਐਂਸ ਸੀ। ਇਸ ਚੀਜ਼ ਨੂੰ ਦੇਖਾਂਗੇ। ਕੁਐਸਚਨ ਹੈ ਜੀ, ਸਮਾਜਿਕ ਤੌਰ ਤੇ ਅਸੀਂ ਗੱਲ ਕਰੀਏ, ਜਿਵੇਂ ਤੁਸੀਂ ਹਮੇਸ਼ਾ ਕਹਿੰਦੇ ਰਹਿੰਦੇ ਹੋ ਕਿ ਹਮੇਸ਼ਾ ਔਰਤਾਂ ਸਹੀ ਨਹੀਂ ਹੁੰਦੀਆਂ, ਤੁਸੀਂ ਹੁਣ ਵੀ ਕਹਿ ਰਹੇ ਸੀ, ਤੇ ਤੁਹਾਨੂੰ ਇਸ ਤੋਂ ਕੀ ਨਿਕਲ ਆ ਰਿਹਾ ਕਿ ਸਮਾਜ ਸਾਡਾ ਕਿੱਧਰ ਨੂੰ ਜਾ ਰਿਹਾ? ਅਸੀਂ ਸੱਭਿਅ ਸਮਾਜ ਦੇ ਲੋਕ ਹੈਗੇ ਆ, ਤੇ ਜਿਹੜਾ ਬਹੁਤ ਵੱਡੀ ਗੱਲ ਇਹ ਹੈ, ਬਹੁਤ ਸੋਹਣੀ ਗੱਲ ਤੁਸੀਂ ਕੀਤੀ ਹੈ, ਤੁਹਾਡੇ ਨਾਲ ਪਹਿਲੇ ਵੀ ਡਿਸਕਸ਼ਨ ਹੁੰਦਾ ਰਹਿੰਦਾ ਸਾਰੇ ਮੀਡੀਆ ਦੇ, ਤੁਸੀਂ ਲੋਕ ਬਹੁਤ ਸਪੋਰਟ ਕਰਦੇ ਹੋ, ਔਰ ਮੈਂ ਇਸ ਚੀਜ਼ ਨੂੰ ਬੈਲੈਂਸ ਕਰਨ ਦੀ, ਅੱਜ ਕੱਲ੍ਹ ਦੇ ਸਾਡੇ ਬੱਚਿਆਂ ਨੂੰ ਬੈਲੈਂਸ ਕਰਨ ਦੀ ਜ਼ਰੂਰਤ ਹੈ। ਹੋਰ ਇੱਕ ਗੱਲ ਕਹਾਂਗੀ ਕਿ ਪੇਰੈਂਟਸ ਦਾ ਇਨਫਲੂਐਂਸ, ਸਿਸਟਰਸ ਦਾ ਰਿਸ਼ਤਿਆਂ ਵਿੱਚ ਨਾ, ਪੇਰੈਂਟਸ ਦਾ ਇਨਫਲੂਐਂਸ, ਜਾਂ ਤਾਂ ਆਪਣੇ ਬੱਚਿਆਂ ਦੀ ਸ਼ਾਦੀ ਨਾ ਕਰੋ, ਜੇ ਬੱਚਿਆਂ ਨੂੰ ਜੀਵਨ ਵਿੱਚ ਅੱਗੇ ਵਧਾ ਰਹੇ ਹੋ ਉਹਨਾਂ ਨੂੰ ਬੈਲੈਂਸ ਕਰਨਾ ਸਿਖਾਓ। ਹੋਰ ਜੇ ਬੱਚਿਆਂ ਦੀ ਖੁਸ਼ੀ ਲਈ ਇਹ ਸਭ ਕੁਝ ਕਰ ਰਹੇ ਹੋ, ਪਰਿਵਾਰਾਂ ਨੂੰ ਨਾਲ ਜੋੜ ਰਹੇ ਹੋ, ਤਾਂ ਉਹਨਾਂ ਨੂੰ ਰਿਸ਼ਤਿਆਂ 'ਚ ਅੱਗੇ ਵੀ ਵਧਣ ਦਿਉ, ਬਹੁਤ ਇਨਫਲੂਐਂਸ ਵੱਧ ਰਿਹਾ ਪਰਿਵਾਰਾਂ ਦਾ। ਗੱਲ ਸਾਹਮਣੇ ਆ ਰਹੀ ਸੀ ਕਿ ਉਹਨਾਂ ਦਾ UK ਦੇ ਵਿੱਚ ਵੀ ਵਿਆਹ ਹੋਇਆ ਪਿਆ, UK ਦੇ ਵਿੱਚ ਵੀ ਬੱਚੇ ਹੈਗੇ ਆ, ਕੁੜੀ ਹੈਗੀ ਆ, ਅਫੇਅਰ ਵੀ ਉਹਨਾਂ ਦਾ। ਸਬੂਤ ਦਿਓ ਨਾ, ਸਬੂਤ ਦਿਓ ਕਾਰਵਾਈ। ਪਰ ਇਹ ਗੱਲਾਂ ਤੁਹਾਡੇ ਸਾਹਮਣੇ ਆਈਆਂ ਹਾਲੇ ਤੱਕ? ਨਹੀਂ, ਮੇਰੇ ਸਾਹਮਣੇ ਕੋਈ, ਉਹਨਾਂ ਦੀ ਵਾਈਫ ਨਹੀਂ ਨਾ ਆਈ, ਮੈਂ ਤੁਹਾਨੂੰ ਇੱਕੋ ਗੱਲ ਬਾਰ ਬਾਰ ਕਹਿ ਰਹੀ ਹਾਂ, ਜੇ ਇੱਦਾਂ ਦਾ ਕੁਛ ਹੋਏਗਾ, ਉਹਨਾਂ ਦੀ ਵਾਈਫ ਦੀ ਸਟੇਟਮੈਂਟ ਆਏ,
ਸਾਨੂੰ ਇਨ ਰਿਟਨ ਦੇ ਆਪਾਂ ਇਨਕੁਆਇਰੀ ਕਰਾਵਾਂਗੇ ਜੇ ਐਦਾਂ ਦਾ ਵੀ ਕੁਝ ਪਾਇਆ ਗਿਆ ਕਾਰਵਾਈ ਹੋਏਗੀ ਨੈਕਸਟ ਟਾਈਮ ਹੁਣ ਉਹਨਾਂ ਦੀ ਵਾਈਫ ਨੂੰ ਕਦੋਂ ਸਮਨ ਕਰੇ ਹਾਲੇ ਤੇ ਦੇਖੋ ਅੱਜ ਆਪਾਂ ਏਸੀਪੀ ਕ੍ਰਾਈਮ ਦੀ ਡਿਊਟੀ ਲਗਾ ਰਹੇ ਆ ਉਹ ਇਨਵੈਸਟੀਗੇਸ਼ਨ ਕਰਨਗੇ ਸਾਨੂੰ ਰਿਪੋਰਟ ਦੇਣਗੇ 3-4 ਦਿਨ ਵਿੱਚ ਤੁਹਾਨੂੰ ਮੀਡੀਆ ਨੂੰ ਸਭ ਤੋਂ ਪਹਿਲਾਂ ਆਪਾਂ ਇਨਫੋਰਮ ਕਰਾਂਗੇ ਕਿ ਨੈਕਸਟ ਹੇਅਰਿੰਗ ਉਸ ਮਾਮਲੇ ਸਾਡੇ ਕੋਲ ਹਾਲੇ ਰਿਪੋਰਟ ਨਹੀਂ ਆਈ ਤੁਹਾਨੂੰ ਸਭ ਨੂੰ ਪਤਾ ਹੀ ਹੈ ਸਰਕਾਰ ਦਾ ਆਪਣਾ ਉਹ ਕੁਛ ਪ੍ਰੋਬਲਮਸ ਚੱਲ ਰਹੀਆਂ ਨੇ ਉਮੀਦ ਹੈ ਆ ਜਾਏਗੀ ਜਲਦੀ ਰਿਪੋਰਟ ਤੁਹਾਨੂੰ ਸਭ ਤੋਂ ਪਹਿਲਾਂ ਦਿੱਤੀ ਜਾਏਗੀ ਤਾਂ ਇਸ ਨਾਲ ਸਾਡੇ ਨਾਲ ਪੰਜਾਬ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਮਨੀਸ਼ਾ ਗੁਲਾਟੀ ਜੋ ਦੱਸ ਰਹੇ ਸਨ ਕਿ ਇਸ ਵੇਲੇ ਲੈਂਬਰ ਹੁਸੈਨਪੁਰੀ ਕਾਫੀ ਚਿੰਤਿਤ ਹਨ ਉਹਨਾਂ ਦੇ ਬੱਚੇ ਕਾਫੀ ਵੱਡੇ ਨੇ ਜਵਾਨ ਹੋ ਚੁੱਕੇ ਨੇ ਅਤੇ ਜਿਸ ਤਰੀਕੇ ਦੇ ਨਾਲ ਜੇ ਇਹ ਮਾਮਲਾ ਪੂਰਾ ਬਣਾਇਆ ਗਿਆ ਹੈ ਹਾਲੇ ਤੱਕ ਸ਼ਿਕਾਇਤ ਦਰਜ ਨਹੀਂ ਕਰਵਾਈ ਹੈ ਕਿਤੇ ਨਾ ਕਿਤੇ ਇਹ ਘਰੇਲੂ ਮਾਮਲਾ ਜੋ ਹੈ ਬਿਨਾਂ ਮਤਲਬ ਦੇ ਜੋ ਹੈ ਸੁਰਖੀਆਂ ਬਟੋਰ ਰਿਹਾ ਕਿਉਂਕਿ ਲੈਂਬਰ ਹੁਸੈਨਪੁਰੀ ਇੱਕ ਪ੍ਰੋਮੀਨੈਂਟ ਫਿਗਰ ਨੇ ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਕਾਫੀ ਸਮੇਂ ਜੋ ਹੈ ਲਾਇਆ ਹੈ ਤਾਂ ਜੋ ਆਪਣੇ ਪਰਿਵਾਰ ਨੂੰ ਅਤੇ ਆਪਣੇ ਬੱਚਿਆਂ ਨੂੰ ਸੁਖੀ ਜੀਵਨ ਦੇ ਸਕਣ ਤੁਹਾਨੂੰ ਦੱਸ ਦਈਏ ਕਿ ਇੱਥੇ ਮਨੀਸ਼ਾ ਗੁਲਾਟੀ ਨੇ ਇੱਕ ਹੋਰ ਜ਼ਿਕਰ ਕੀਤਾ ਕਿ ਕਈ ਵਾਰ ਔਰਤਾਂ ਜੇ ਨੇ ਉਹ ਘਰ ਪੁੱਟਣ ਦੀ ਤਿਆਰੀਆਂ ਕਰਦੀਆਂ ਰਿਸ਼ਤੇਦਾਰ ਘਰ ਪੁੱਟਣ ਦੀ ਤਿਆਰੀ ਕਰਦੇ ਨੇ ਲੇਕਿਨ ਸਾਰੀ ਗੱਲਾਂ ਦੇ ਵਿਚਕਾਰ ਘਰ ਦੇ ਵਿੱਚ ਸ਼ਾਂਤੀ ਹੋਣਾ ਬਹੁਤ ਜ਼ਰੂਰੀ ਹੈ ਅਤੇ ਇਹਨਾਂ ਨੇ ਕਿਹਾ ਕਿ ਹੁਣੀ ਜੇ ਹੈ ਅੱਜ ਇਹ ਜਲੰਧਰ ਦੇ ACP ਕ੍ਰਾਈਮ ਨੂੰ ਜੇ ਹੈ ਫੋਨ ਕਰਨਗੇ ਉਹਨਾਂ ਤੋਂ ਪੁੱਛਣਗੇ ਕਿ ਕੀ ਸੀ ਆਖਿਰ ਉਹਨਾਂ ਦੀ ਬੀਵੀ ਜੇ ਸੀ ਉਹ ਇੱਥੇ ਕਿਉਂ ਨਹੀਂ ਪਹੁੰਚੀ ਅਤੇ ਪੂਰੀ ਜਾਣਕਾਰੀ ਉਹ ਹਾਸਿਲ ਕਰਨਗੇ ਉਸ ਤੋਂ ਬਾਅਦ ਨੈਕਸਟ ਸਟੈਪ ਕੀ ਹੋਏਗਾ ਇਹ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲੇਗਾ ਕੈਮਰਾਮੈਨ ਦਵਿੰਦਰ ਦੇ ਨਾਲ ਹੀ ਰੂਪਚਰਵਾਨ ਫੈਕਟ ਨਿਊਜ਼